Who is he? I don't know. आज अंगूठा थक्या पिया मेरा अंगूठा ने स्वेलिंग हुई है सुजा पिया खेड़ खेड़ के सानू ढाई दिन लगे उन्हें एक बिल जहां मारन सोशल मीडिया से उन्हें कले ने सारे दिन बुचियां पवा के रखी ना सिद्धू होना वेलकम बैक जी थोड़ा साढ़े यूट्यूब चैनल पर यह नाम हैगा डू ग्रो ब्लॉग यह बंदा उही पुराना मेरे नाल जो हमेशा होंगे ठीक है तो वह बैठा आफू आफू यस तो अज का प्रोग्राम असी लैके हाजिर हुए हैं असी पूरी फैमिली चले हैं मतलब शॉपिंग कर आफू जा रहा ये कि हाँ ये अपनी फर्दर अपडेट आ सलीम जा रहा है इंडिया ठीक है कल हो जानी फ्लाइट एक दो दिन तक वह भी कन्फर्म तुम दस देंगे आप उसलिए जा रही है शॉपिंग करना उन्होंने कुछ समान चाहिए तो वो दे ही मतलब आप समान खरीदने के चक्कर के आप निकले बाहर ठीक है तो हम थोड़ू जो भी चीज़ अगे मिलती जाके दिखती जाके आप कि रोकते हैं वो थोड़ा जरूर दिखाई जाऊगी ठीक है जी जाकी कितने है जाकी ओके वो मूड नहीं है ऑलवेज इदा ही होंगे वा तो उन्होंने आप बाद चो मिल लाँगे कोई जरूरी भी नहीं है सलीम है कोई मैसेज अगे चल के सलीम का मैसेज सू अगे चल के तो स्टे ट्यून्ड क्योंकि मैसेज बहुत जरूरी देना इन्हें ओके जी बाय बाय आप थोनू अमृतसर तो लगना ढाई घंटे तीन घंटे तो प्लेन जहाज राही तीन घंटे हिसाब ला लो इंडिया तो अंदर जाने लिए भी तीन घंटे चाहिए आउट ऑफ कंट्री तो भी जाने तीन घंटे चाहिए लेकिन हम तो पंजाब के रोड बहुत सोने हैं इंडिया के सारे रोड कनैक्टिविटी बहुत हद करवा दी है ना हो सुना गलबात मीन वाइज जो अभी ड्राइविंग करते होंगे कि स्टेशन पर पहुंचना असं कोई ना कोई गल्ला छेड़ लें होंगे मतलब गल्ला इन द सेंस जी अजक सोशल मीडिया से चलदी ने भगवंत मान ने जो हत कराई है ना जो हत कराई है ना वो मतलब वो बंद का जवाब नहीं कोई है ना डूने और आप ही कहना डूने डला मार लेंगे बाद चो चुप कर जाते हैं तो यार की फायदा है ना बी कराई उन्हें आता है ना वो भी कितना गंदा बोल रहे हैं ना सामने वो इन्ने सिंसियर ने सीनियर बंदे ने सारा कुछ है ना भी अगर वो जित गया अगर उन्हें बहुमत मिल गया भी तुसी उन्हें काम करन दो है ना थोड़े को टाइम आऊगा जो नैक्सट वोट आनी है सारे को आऊगा हाँ जे तुसी मतलब नैक्सट वोट आनगियाँ तुसी उत्थे खड़े होवो ओपोजिशन पार्टी उन्होंने बगावत करो जो मतलब उन्होंने टक्करो भी हाँ भाई तू आह काम नहीं किए वादे किए हूँ भी सवाल करो इदा हर एक चीज़ को टाइम देना चाहिए तो हूँ तक तो इदा ही लग्या भी जिन्ना को टाइम मिले आ गवर्नमेंट को तो उन्हें आरती कराई है ना हरे तक तो फिलहाल वधिया बाकी जो असं सुनते हैं जो मतलब सोशल मीडिया का पता लगता तो बाकी देखा हम अगे दी अगे पांच साल आप किसी के नहीं है ना चाहे कोई आए कोई जाए आपको कोई लेना देना नहीं लेकिन जो काम चंगे करूँगा उन्होंने एप्रीशिएट करना बनता जरूर लेकिन कल जो सोशल मीडिया से उन्हें कले ने सारे दिन बुचियां पवा के रखी ना सिद्धू होना की हत करा गया है ना तो आ चीज़ा देख के मजा आ जाता भी हाँ यह बंदा चाहिए वह सब तो स्ट्रोंग पॉइंट की असली करप्ट नहीं है वह करप्ट नहीं है उसे कोई एलीगेशन कोई ब्लेम नहीं कर सकते ठीक है फिर दूजी गल जो लोगों समझा ना वो जो लोगों समझा वो प्योर पंजाबी दे समझा पूरी फिल्म अगे रख देता भी आह चीज़ मैं प्रजेंट कर जा रहा आह चीज़ होगी आने वाले टाइम है ना तो लोगों ने ईजी समझ आ जाती है अच्छ थम्स अप दे दें आने वाले टाइम की इदा है ना सलीम चंगा हूँ अगे मिलते हैं स्टेशन पर जब आप अगे जाना आह गल मतलब याद दिमाग च आ गई करके शेयर कर लागे
ਦੇ ਘੱਟ ਹੋਣੇ ਜਾਂ ਸਲੋ ਹੋਣਾ ਕੰਮ ਅੱਛਾ ਕੈਸ਼ ਨਹੀਂ ਦੇਣੇ ਹੁੰਦਾ ਹੀ ਨਹੀਂ ਆ ਰਿਹਾ ਟੈਂਕ ਫੁੱਲ ਕਰਾ ਲਿਆ ਠੀਕ ਆ ਅਤੇ ਜਿਹੜਾ ਆਪਾਂ ਪੈਟਰੋਲ ਪਾਉਂਦੇ ਹਾਂ ਤੁਹਾਨੂੰ ਪਤਾ ਇਹਨੂੰ ਵੀ ਚਾਹੀਦੀ ਕਰਾ ਕੇ ਹੁਣ ਆਪਾਂ ਘੁੰਮਿਆ ਝੁੰਮਿਆ ਸਮਝ ਗਈ ਗੱਲ ਨੂੰ ਮੈਸੇਜ ਮੈਂ ਪੁੱਛ ਲੈਣਾ ਹੁਣ ਤੋਂ ਮਤਲਬ ਇੱਦਾਂ ਨਾ ਸੋਚੇ ਵੀ ਇਹਨੇ ਸੱਚੀ ਕੋਈ ਮੈਸੇਜ ਦੇਣਾ ਇੱਥੇ ਠੀਕ ਆ ਹੁਣ ਟਾਈਮ ਦੇ ਵਿੱਚ ਅਤੇ ਬਾਅਦ 'ਚ ਕਹੋਗੀ ਬਾਈ ਯਾਰ ਬਾਈ ਦਾ ਮੈਸੇਜ ਬਾਈ ਦਾ ਮੈਸੇਜ ਹੈ ਨਾ ਅਤੇ ਜਿੰਨਾ ਕੁ ਪਿਆਰ ਤੁਸੀਂ ਹੁਣ ਸਾਡੇ ਵਲੋਗਾਂ ਨੂੰ ਦੇ ਰਹੇ ਹੋ ਉਹ ਸਟਾਰਟ ਕੀਤਾ ਦੇਣਾ ਬੜੀ ਮਿਹਰਬਾਨੀ ਕਿਹਾ ਸਲੀਮੇ ਹੈ ਨਾ ਪਿਆਰ ਮਿਲ ਰਿਹਾ ਅਤੇ ਇੱਕ ਆਪਣਾ ਨਵਾਂ ਚੈਨਲ ਆ ਗੇਮਿੰਗ ਵਾਲਾ ਘੈਂਟ ਗੇਮਰ ਉਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਾ ਕੇ ਅਤੇ ਉਹ 'ਤੇ ਅਸੀਂ ਹੌਲੀ ਹੌਲੀ ਅਪਲੋਡ ਕਰ ਅੰਗੂਠਾ ਥੱਕਿਆ ਪਿਆ ਮੇਰਾ ਅੰਗੂਠਾ ਨੇ ਸਵੈਲਿੰਗ ਹੋਈ ਆ ਸੁੱਜਿਆ ਪਿਆ ਖੇਡ ਖੇਡ ਕੇ ਉਹਨਾਂ ਦੇ ਨਾ ਉਹ ਮਰਦੇ ਨੀ ਹੈਗੇ ਤੇ ਸਾਨੂੰ 2.5 ਦਿਨ ਲੱਗਿਆ ਉਹਨਾਂ ਦਾ ਇੱਕ ਵਿਲਨ ਜਿਹਾ ਮਾਰਨ ਨੂੰ ਤੇ 2.5 ਦਿਨ ਲੱਗਿਆ ਵਿਲਨ ਜਿਹਾ ਮਾਰਨ ਨੂੰ ਉਹਨਾਂ ਦਾ ਤੇ ਹੁਣ ਸਾਡਾ ਟਾਰਗੇਟ ਉਹਨੂੰ ਪੂਰਾ ਕਰਾਂਗੇ ਕੋਈ ਗੱਲ ਨਹੀਂ ਟੈਂਸ਼ਨ ਨਹੀਂ ਤਾਂ ਅਸੀਂ ਰੱਖਿਆ ਘੈਂਟ ਗੇਮਰ ਹੈਨਾ ਅਸੀਂ ਮਾਰਾਂਗੇ ਉਹਨਾਂ ਨੂੰ ਟੈਂਸ਼ਨ ਨਾ ਲਓ ਤੇ ਅਸੀਂ ਅਪਲੋਡ ਵੀ ਕਰਾਂਗੇ ਆਪਾਂ ਕਰਦੇ ਹਾਂ ਉਹਤੇ ਚੈਨਲ 'ਤੇ ਵੀਡੀਓਜ਼ ਗੇਮ ਬਾਰੇ ਹੈਨਾ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ ਬਣੇ ਬਾਬਾ ਮਿਲਦੇ ਆ ਬਾਹਰਲਾ ਮਾਹੌਲ ਦੇਖੋ ਉਹ ਵੀ ਮਿੱਤਰੋ ਗੱਲ ਹੋਈ ਇੱਦਾਂ ਸਾਨੂੰ ਪਤਾ ਨਹੀਂ ਸੀ ਇੱਥੇ ਇੱਕ ਬਹੁਤ ਸੋਹਣੀ ਸੇਲ ਚੱਲਦੀ ਹੁੰਦੀ ਆ ਉਹਦਾ ਇੱਕ ਟਾਈਮ ਹੁੰਦਾ ਟਰੇਡ ਸੈਂਟਰ 'ਚ ਵਰਲਡ ਟਰੇਡ ਸੈਂਟਰ ਦੇ ਵਿੱਚ ਅਤੇ ਅਸੀਂ ਸੋਚਿਆ ਵੀ ਉਹਨੂੰ ਹੱਥ ਪਾਵਾਂਗੇ ਅਸੀਂ ਹਾਂ ਗ੍ਰੈਬ ਸਮਥਿੰਗ ਅਤੇ ਉਹ ਅਸੀਂ ਪੁੱਛ ਲਿਆ ਸਿਕਿਉਰਿਟੀ ਤੋਂ ਉਹ ਵੀ ਇੱਕ ਵਧੀਆ ਗੱਲ ਹੋ ਗਈ ਐਡਵਾਂਸ ਪੁੱਛ ਲਿਆ ਪਾਰਕਿੰਗ ਸ਼ਾਰਕਿੰਗ ਨਹੀਂ ਪਾਈ ਅਤੇ ਉਹ ਕਹਿੰਦਾ ਵੀ ਉਹ ਤਾਂ ਖਤਮ ਹੋ ਚੁੱਕੀ ਹੈ ਸੇਲ ਹੈ ਨਾ ਤੁਹਾਨੂੰ ਪਤਾ ਐਜ਼ ਇੰਡੀਅਨ ਸੇਲ ਕਿੰਨੀ ਚੰਗੀ ਲੱਗਦੀ ਆਪਾਂ ਨੂੰ ਹੁਣ ਅਸੀਂ ਚੱਲੇ ਹਾਂ ਦੂਸਰੀ ਜਗ੍ਹਾ 'ਤੇ ਉੱਥੋਂ ਅਸੀਂ ਸਮਾਨ ਲਵਾਂਗੇ ਆਪਦਾ ਸ਼ੋਪਿੰਗ ਕਰਾਂਗੇ ਫਿਰ ਘਰ ਬੜਾ ਕਿਉਂ ਅਸਲੀ ਮੈਂ ਇਹ ਫਰਦਰ ਆਪ ਹਾਂ ਜਾਣਾ ਪੈਣਾ ਇਹ ਕਰੰਟ ਅਪਡੇਟ ਆ ਮਿਲਦਾ ਕਰਾਂ ਨੈਕਸਟ ਸਟੇਸ਼ਨ ਗੱਲ ਹੈਗੀ ਇੱਦਾਂ ਅਸੀਂ ਫਿਰ ਡਿਸਾਈਡ ਕੀਤਾ ਕਿ ਚਲੋ ਹੁਣ ਆਪਾਂ ਦੁਬਈ ਫੈਸਟੀਵਲ ਸਿਟੀ ਚੱਲਦੇ ਹਾਂ ਕਿਉਂ ਛੋਟੇ ਅਤੇ ਹੁਣ ਆ ਗਏ ਅਸੀਂ ਉੱਥੇ ਜਾ ਕੇ ਦੇਖਦੇ ਹਾਂ ਉੱਥੇ ਕੀ ਮਾਹੌਲ ਆ ਇੱਥੇ ਆਪਸ਼ਨਸ ਵੀ ਜ਼ਿਆਦਾ ਨੇ ਤੁਸੀਂ ਬਾਏ ਵੀ ਕਰ ਸਕਦੇ ਹੋ ਹੈ ਨਾ ਕਿ ਤੁਹਾਨੂੰ ਜ਼ਿਆਦਾ ਘੁੰਮਣ ਫਿਰਨ ਦੀ ਵੀ ਅੱਜ ਤੁਹਾਨੂੰ ਆਹ ਚੀਜ਼ ਮੈਨੂੰ ਉਹ ਟਾਈਪ ਦੀ ਨਹੀਂ ਮਿਲਦੀ ਹੈ ਨਾ ਇੱਥੇ ਉਹ ਡਿਜ਼ਾਇਨ ਹੈ ਨਹੀਂ ਗਾ ਉਵੇਂ ਨਹੀਂ ਮੈਨੂੰ ਲੱਗਦਾ ਇੱਥੇ ਵਰਾਇਟੀ ਜ਼ਿਆਦਾ ਮਿਲ ਜੂਗੀ ਅਤੇ ਇੱਥੋਂ ਲੈ ਕੇ ਜਾਣਾ ਸਮਾਨ ਅੱਜ ਠੀਕ ਆ ਜੀ ਦੱਸਤਾ ਅਪਡੇਟ ਕਰਦੀ ਸਲੀਮ ਆਪਾਂ ਵੈਰੀ ਗੁੱਡ ਬਾਏ ਜ਼ਾਕੀ ਬਾਏ ਹੇਅਰ ਵੀ ਗੋ ਫੈਸਟੀਵਲ ਸਿਟੀ ਆਪਣਾ ਬੰਦਿਆਂ ਦਾ ਕੰਮ ਤਾਂ ਹੈ ਨਹੀਂ ਗਾ ਨਾ ਸਲੀਮੇ ਇੱਕ ਅੱਧੀ ਦੁਕਾਨ 'ਤੇ ਅੱਗੇ ਥੱਕ ਜਾਂਦੇ ਹਾਂ ਲੇਕਿਨ ਇਹਦੀ ਚੱਲਦੀ ਆ ਸ਼ੋਪਿੰਗ ਹੈ ਨਾ ਅਤੇ ਹੋਰ ਵੀ ਦਿਨ ਆਪਾਂ ਕੀ ਚੂਜ਼ ਕਰਦੇ ਹਾਂ ਟਾਈਮ ਬਹੁਤ ਲੱਗ ਜਾਣਾ ਹੈ ਨਾ ਵਾਧੂ ਹੈ ਨਾ ਬਹੁਤ ਠੀਕ ਆ ਖੁੱਲ੍ਹ ਕੇ ਸ਼ੋਪਿੰਗ ਕਰਾਂਗੇ ਅੱਜ ਅਤੇ ਤਸੱਲੀ ਬਖਸ਼ ਟਰਾਈ ਕਰਕੇ ਪੈਸੇ ਘੱਟ
ਟਾਈਮ ਵਾਧੂ ਪੈਸੇ ਘਾਟੂ ਇੱਕ ਉਹ ਬੈਠਾ ਜਾਨਵਰ ਸ਼ੋਪਿੰਗ ਕਰਨੀ ਸੌਖੀ ਨੀ ਇਹ ਬੁੜੀਆਂ ਹੀ ਕਰ ਸਕਦੀਆਂ ਨੇ ਬੰਦੇ ਨੇ ਤੇ ਹੁਣ ਇੱਕ ਦੁਕਾਨ ਤੋਂ ਆਪਾਂ ਡਨ ਕੀਤਾ ਸਮਾਨ ਹੁਣ ਦੂਜੀ ਮਤਲਬ ਦੁਕਾਨ ਤੇ ਜਾਂਦੇ ਥੱਕਣ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚ ਜੀ ਸਾਰੇ ਥੱਕਣ ਤੋਂ ਪਹਿਲਾਂ ਪਹੁੰਚ ਜੀ ਹੋਰ ਕੁਛ ਕਹਿਣਾ ਚਾਹੁੰਦੇ ਕਹਿਣਾ ਬਸ ਆਹ ਦੇ ਇੱਕ ਜਮੂਰੂ ਆ ਗਿਆ ਇਹ ਤਾਂ ਜਾ ਰਿਹਾ ਇੰਡੀਆ ਇਹਦੇ ਤਾਂ ਪੱਬ ਨਹੀਂ ਲੱਗਦੇ ਟਿਕਟ ਬੁੱਕ ਹੋ ਚੁੱਕੀ ਆ ਪਹੁੰਚ ਜਾਣਾ ਬੰਦੇ ਨੇ ਜਲਦੀ ਘਰੇ ਹਨਾ ਤੇ ਨਾਲ ਜਾ ਰਹੀ ਆਹੂ ਇਕੱਲੀ ਮੈਂ ਇੱਥੇ ਹਾਂ ਜ਼ਾਕੀ ਨਾਲ ਇੰਜੋਏ ਕਰੂਗਾ ਜਾ ਕੇ ਵਧੀਆ ਇੰਡੀਆ ਤਾਂ ਇੰਡੀਆ ਹੀ ਆ ਨਾ ਫਿਰ ਇੰਡੀਆ ਆਪਾਂ ਪੱਕੀ ਗੇਮ ਪਾ ਦੇਣੀ ਅਸਲੀ ਉੱਥੇ ਸੈਂਟਰ ਪੁਆਇੰਟ ਆ ਉੱਥੇ ਹਨਾ ਪਿੱਛੇ ਜ਼ਾਰਾ ਸੀਗਾ ਹੋਰ ਵੀ ਬਹੁਤ ਕੁਛ ਆਪੂ ਕੀ ਲਿਆ ਇਹਨਾਂ ਦੇ ਆਹ ਬਜਟ ਹਿਲਾ ਦਿੰਦੀਆਂ ਨੇ ਨਿੱਕੇ ਨਿੱਕੇ ਚੀਜ਼ਾਂ ਇਟਸ ਓਨਲੀ 14 ਦੈਟਸ ਕੂਲ ਇਹਦੀ ਸ਼ੋਪਿੰਗ ਹੋ ਰਹੀ ਆ ਤੇ ਸਲੀਮ ਦੀ ਸ਼ੋਪਿੰਗ ਹੋ ਰਹੀ ਆ ਤੁਹਾਨੂੰ ਦਿਖਾਉਣਾ ਅੱਗੇ ਮਾਹੌਲ ਕਿਹਾ ਜਾ ਹਨਾ ਉੱਥੇ ਜਾਣਾ ਆਪਾਂ ਕੀ ਕਰਦਾ ਇਸ ਲੰਡਨ ਬੱਸ ਸਟਾਪ ਵਾਓ ਤੂੰ ਲੰਡਨ ਜਾ ਕੇ ਆਇਆ Who is he? I don't know. ਕਿੱਥੇ ਆ ਗਏ ਆਪਾਂ ਹੁਣ? ਸੈਂਟਰ ਪੁਆਇੰਟ। ਸੈਂਟਰ ਪੁਆਇੰਟ ਆ। ਇੱਥੋਂ ਕਰਾਂਗੇ ਸ਼ਾਪਿੰਗ। ਮੇਰਾ? ਹਾਂ। ਤੇ ਚਾਚੂ ਦਾ। ਚਾਚੂ ਦਾ। ਚਲ ਠੀਕ। ਕਦੋਂ ਫਲਾਈਟ ਤੇਰੀ? Tell him to come with me to India after couple weeks. No, I'm busy. ਚਲ ਠੀਕ ਹੈ ਮੈਂ ਵਾਅਦਾ ਤਾਂ ਨਹੀਂ ਪ੍ਰੋਮਿਸ ਨਹੀਂ ਲੇਕਿਨ ਟਰਾਈ ਆਲ ਟਰਾਈ ਮਾਈ ਓਕੇ ਸਬਸਕ੍ਰਾਈਬ ਇਫ ਯੂ ਕੈਨ ਕਮ ਓਕੇ ਕਿੱਧਰ ਭੱਜ ਗਏ ਇੱਧਰ ਹੋ ਗਈ ਸ਼ਾਪਿੰਗ ਡਨ ਹੋ ਗਈ ਆਲਮੋਸਟ ਕਿੰਨੇ ਘੰਟੇ ਹੋ ਗਏ ਘੁੰਮਦੇ ਨੂੰ ਆਪਾਂ ਨੂੰ 3 ਘੰਟੇ 3 ਘੰਟੇ ਨਾ ਥੱਕ ਗਏ ਜਾਂਦਾ ਬੰਦਾ ਦੁਆ ਕਰੇ ਬ੍ਰੈਡ ਜਾਂ ਮੂੰਹ ਚ ਪਾਤਾ ਉਹ ਜ਼ਾਕੀ ਨੇ ਇੱਕਦਮ ਐਨਰਜੀ ਫੜ ਗਿਆ ਬੱਚੇ ਦੀ ਸ਼ੋਪਿੰਗ ਹੋ ਗਈ ਆ ਇਹਦੀ ਹੋ ਗਈ ਆ ਇਹਨਾਂ ਦੋਨਾਂ ਨੇ ਜਾਣਾ ਵਾ ਸਾਡਾ ਕੋਈ ਲੈਣਾ ਦੇਣਾ ਨੀ ਸਾਨੂੰ ਪਤਾ ਨੀ ਇੰਡੀਆ ਕਿੱਥੇ ਆ ਇਹ 6 ਮਹੀਨੇ ਬਾਅਦ 6 ਮਹੀਨੇ ਹੋਇਆ ਇਹਨੂੰ ਆਏ ਨੂੰ ਤੇ 6 ਮਹੀਨੇ ਬਾਅਦ ਹੀ ਚੱਲਿਆ ਇਹ ਹਨਾ ਸਲੀਮ ਜਦੋਂ ਇਹਨੇ ਹੁਣ ਇਹਨੇ ਆਉਣਾ ਵਾਪਸ 12ਵੇਂ ਮਹੀਨੇ 'ਚ ਫਿਰ ਜਾਣਾ ਇਹਨੇ ਅਤੇ ਇੱਦਾਂ ਸਾਰਾ ਹਿਸਾਬ ਕਿਤਾਬ ਅਤੇ ਫਰਦਰ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ ਸਾਡਾ ਕੀ ਆ ਪ੍ਰੋਗਰਾਮ ਸ਼ਾਮ ਦਾ ਹੈ ਨਾ ਕਿਉਂਕਿ ਇੱਥੇ ਆਪਾਂ ਜ਼ਿਆਦਾ ਕੈਮਰਾ ਘੁੰਮਾ ਨਹੀਂ ਸਕਦੇ ਜੋ ਮੈਂ ਘੁੰਮਾ ਰਿਹਾ ਵਾਂ ਹੈ ਨਾ ਅਤੇ ਹੁਣ ਤੁਹਾਨੂੰ ਮਿਲਦੇ ਹਾਂ ਅਸੀਂ ਬਾਹਰ ਜਾ ਕੇ ਗੱਡੀ ਦੇ ਵਿੱਚ ਬਿਲਿੰਗ ਹੋ ਰਹੀ ਹੈ ਬਿਲਿੰਗ ਸ਼ਿਲਿੰਗ ਮਨੀ ਸ਼ਨੀ ਜਾ ਰਹੀ ਆ ਦਬਾ ਦਬ ਹੈ ਨਾ ਚਲੋ ਲੇਕਿਨ ਸਾਰਨੋਂ ਕੰਮ ਤਾਂ ਇਹੀ ਔਖਾ ਲੇਕਿਨ ਅਸੀਂ ਟਰਾਈ ਕਰ ਦਿੰਦੇ ਕਿ ਸਾਨੂੰ ਸੇਲ ਦੇ ਵਿੱਚ ਰੀਜਨੇਬਲ ਪ੍ਰਾਈਸ 'ਤੇ ਕੁਛ ਨਾ ਕੁਛ ਮਿਲ ਜੇ ਉਹ ਮਿਲ ਵੀ ਜਾਂਦਾ ਦੁਬਈ ਲੱਭੇ ਤਾਂ ਮਿਲ ਜਾਂਦਾ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਬਾਬਾ ਇੱਦਾਂ ਪੈਂਦੀ ਤੱਕ ਫਿਰ ਦੇਖਿਆ ਗੱਲਬਾਤ ਦੁਬਈ ਦੀ ਨੰਬਰ 1 ਪੁਲਿਸ ਉਹਨਾਂ ਦੀ ਗੱਡੀ ਹੈ
ਹਰੀ ਹੈ। ਸਮਾਨ ਚੱਕ ਹੁੰਦਾ? ਹਾਂ ਹਾਂ ਸਮਾਨ ਚੱਕਣਾ ਹੀ ਪੈਣਾ। ਹਾਂ ਯਾਰ ਪੈਸੇ ਹੀ ਲੱਗੇ ਛੱਡ ਕੇ ਰੋੜੀ ਜਾਂਦੇ ਪੈਸੇ ਲੈ ਕੇ ਆਉਣਾ ਵੀ ਭਾਰਾ ਨਹੀਂ। ਤੇ ਲੇਕਿਨ ਵਧੀਆ ਟਾਈਮ ਸੀਗਾ, ਰਾਸ਼ਨ ਹੀ ਸੀਗਾ ਮਾਲ ਦੇ ਵਿੱਚ ਨਾ। ਆਹੀ ਟਾਈਮ ਵਧੀਆ, ਸਵੇਰੇ ਸਵੇਰੇ ਆ ਕੇ ਅਸੀਂ ਮੱਲ ਮਾਰਤੀ ਆ, ਸਵੇਰੇ ਆਉਣ ਦਾ ਫਾਇਦਾ ਇਹ ਹੈ। ਚਲੋ ਫਿਰ ਹੋਰ ਵੀ ਕਸਟਮਰ ਆ। ਹਾਂ ਰਾਸ਼ ਤਾਂ ਹੁਣ ਵਧਣ ਲੱਗ ਗਿਆ ਸੀ ਮੈਂ। ਚਲ ਓਕੇ ਹੁਣ ਤੋਂ ਸਟਾਰਟ ਹੋ ਗਿਆ। किन्ने कपड़े? मिलियन मिलियन ऑफ कपड़े। ਗੱਲ ਹੈਗੀ ਇੱਦਾਂ ਮਿੱਤਰੋ, ਸ਼ੋਪਿੰਗ ਕਰਨਾ ਨਾ ਖਾਲਾ ਜੀ ਦਾ ਵਾੜਾ ਨਹੀਂ, ਲੇਕਿਨ ਅਲਹਮਦੁਲਿਲਾ ਜੋ ਅਸੀਂ ਸੋਚ ਕੇ ਨਿਕਲੇ ਸੀ, ਅਗਰ ਤੁਹਾਨੂੰ ਮਿਲ ਜੇ ਔਰ ਉਹ ਚੀਜ਼ ਤੁਹਾਨੂੰ ਹਾਸਲ ਹੋ ਜੇ ਤਾਂ ਉਹਦੇ ਵਰਗੀ ਰੀਸ ਕੋਈ ਨਹੀਂ। ਤੁਹਾਨੂੰ ਐਂ ਲੱਗਦਾ ਵੀ ਸਾਡੇ ਪੈਸੇ ਵੀ ਵਰਥ ਇਟ ਆ, ਜਿਹੜਾ ਅਸੀਂ ਟਾਈਮ ਸਪੈਂਡ ਕੀਤਾ ਉਹ ਵੀ ਵਰਥ ਇਟ ਆ, ਸਹੀ ਹੈ? ਅਤੇ ਦਿਲ ਖੁਸ਼ ਹੋ ਗਿਆ, ਸ਼ੋਪਿੰਗ ਕੀਤੀ, ਸ਼ੁਕਰ ਅੱਲਾ ਦਾ। ਅਤੇ ਇਹਨਾਂ ਦੀ ਹੁਣ ਤਿਆਰੀ ਪੂਰੀ ਫੁੱਲ ਇੰਡੀਆ ਜਾਣ ਦੀ ਹੈ ਨਾ। ਆਫੂ ਖੁਸ਼ ਹਾਂ ਬੇਟਾ? ਯਾ ਗੁੱਡ। ਅਤੇ ਜ਼ਾਕੀ ਲਈ ਨਹੀਂ, ਜ਼ਾਕੀ ਲਈ ਪਹਿਲਾਂ ਕਰ ਲਈ ਸੀਗੀ ਪਿਛਲੀ ਵਾਰ, ਉਹਨੇ ਜਾਣਾ ਵੀ ਨਹੀਂ ਹੈਗਾ। ਅਤੇ ਜੋ ਜਾ ਰਿਹਾ ਬੰਦਾ ਉਹ ਉਹਦੇ ਉੱਤੇ ਵੀ ਪੈਸੇ ਲਾਉਣੇ, ਸਾਨੂੰ ਲੱਗਿਆ ਵੀ ਵਧੀਆ ਗੱਲ ਆ, ਠੀਕ ਆ। ਅਤੇ ਹੁਣ ਮਿਲਦੇ ਹਾਂ, ਹੁਣ ਭੁੱਖ ਬਹੁਤ ਲੱਗੀ ਆ, ਮੈਂ ਘਰ ਜਾ ਕੇ ਰੋਟੀ ਤਾਂ ਖਾਣੀ ਨਹੀਂ ਚਾਹੁੰਦਾ, ਅਗਰ ਇਹ ਮੈਨੂੰ ਕੁਛ ਖਵਾ ਦੇ ਬਾਹਰੋਂ ਤਾਂ ਠੀਕ ਆ, ਠੀਕ ਆ। ਬਾਏ ਬਾਏ। ਗੱਲ ਹੈਗੀ ਇੱਦਾਂ, ਚਾਰ ਵੱਜ ਗਏ ਅਤੇ ਰੋਡਾਂ ਦੇ ਉੱਤੇ ਰਸ਼ ਲੱਗ ਗਿਆ ਪੈਣ, ਜੋਬਾਂ ਨੌਕਰੀਆਂ ਪੇਸ਼ਿਆਂ ਵਾਲੇ ਬੰਦੇ ਚੜ੍ਹ ਗਏ ਰੋਡਾਂ ਦੇ ਉੱਤੇ। ਅਤੇ 3 ਵਜੇ ਸਟਾਰਟ ਹੋ ਜਾਂਦਾ ਪੂਰੀ ਕਹਾਣੀ, ਐਨ ਗੁਰਗੰਜ ਪਾਣੀ ਰੋਡਾਂ 'ਤੇ ਦਿਖਾਉਣਾ ਤੁਹਾਨੂੰ ਮਾਹੌਲ, ਹੈ ਨਾ। ਕੀ ਪਲਾਨ ਬਣਾਇਆ ਸੀ ਮੈਂ ਫਿਰ ਕੁਛ ਖਵਾਉਣ ਦਾ? ਮੈਨੂੰ ਅਲਬੇਕ ਮੈਨੂੰ ਖਿਆ ਪਿਆ ਸੀ ਖਾਣ ਨੂੰ ਯਾਰ, ਮੈਂ ਇੱਕ ਤੁਹਾਡਾ ਦਾ ਦੁੱਖ ਸਾਂਝਾ ਕਰਨਾ ਸੀ। ਜਿਹੜੇ ਵਿਆਹੇ ਬੁਰੇ ਬੰਦੇ ਨੇ ਉਹਨਾਂ ਦੀਆਂ ਘਾੜੀਆਂ ਘੱਟ ਖਾਂਦੀਆਂ ਜ਼ਿਆਦਾ ਖਾਂਦੀਆਂ, ਮੇਰੇ ਵਾਲੀ ਬਹੁਤ ਖਾਂਦੀ ਹੈ, ਮੇਰੇ ਵਾਲੀ ਬਹੁਤ ਖਾਂਦੀ ਹੈ। ਇਹ ਭੁੱਖ ਦੇ ਹਿਸਾਬ ਨਾਲ ਬਰਗਰ ਮੰਗਾਉਂਦੀ ਹੈ, ਕਹਿੰਦੀ ਦੋ ਬਰਗਰ ਲੈ ਲਓ, ਦੋ ਬਰਗਰ, ਦੋ ਬਰਗਰ, ਬੰਦਾ ਕਿੱਥੇ ਜਾਊ? ਦੋ ਤਾਂ ਕਿਹਾ ਵੀ ਦੋ ਇਹਨੂੰ ਵੀ ਆਉਣਗੇ, ਅਸੀਂ ਤਾਂ ਇੱਕ ਇੱਕ ਸਰ ਜਾਂਦਾ ਸਾਡਾ ਸਰਾ ਦੇ ਜਾਂਦੇ। ਕਹਿੰਦੀ ਹੁਣ ਭੁੱਖ ਜ਼ਿਆਦਾ ਲੱਗੀ ਆ ਉਹਨੂੰ, ਦੋ ਬਰਗਰ, ਕਹਿੰਦੀ ਜਿਹਦੀ ਤਾਂ ਘਰ ਵਾਲੀ ਘੱਟ ਖਾਂਦੀ ਹੈ ਉਹਨੂੰ ਤਾਂ ਮਤਲਬ ਟੈਨਸ਼ਨ ਲੈਣ ਦੀ ਲੋੜ, ਜਿਹਦੀ ਘਰ ਵਾਲੀ ਖਾਂਦੀ ਜ਼ਿਆਦਾ ਬਾਈ ਉਹ 'ਤੇ ਮੈਨੂੰ ਤਰਸ ਆਉਂਦਾ, ਉਹਨੂੰ ਵੀ ਮੇਰੇ 'ਤੇ ਕਰਨਾ ਚਾਹੀਦਾ, ਠੀਕ ਆ। ਚਲੋ ਮਿਲਦੇ ਹੁਣ ਕੁਛ ਖਾਂਦੇ ਪੀਂਦੇ, ਭੁੱਖ ਲੱਗੀ ਬਹੁਤ ਜ਼ਿਆਦਾ, ਬਾਬਾ ਦੁੱਖ ਸਾਂਝੇ ਕੀਤੇ ਆ, ਕੁਛ ਨਹੀਂ ਹੁੰਦਾ। ਅਲਬੇਕ ਵਾਲਿਆਂ ਦੇ ਆ ਗਏ ਆਪਾਂ, ਇਹਨੂੰ ਟੇਕ ਅਵੇ ਹੈ ਨਾ, ਔਡਰ ਆਪਾਂ ਇੱਥੋਂ ਸਿਲੈਕਟ ਕਰ ਲਿਆ, ਮਤਲਬ ਆਪਾਂ ਦੇਖ ਲਿਆ ਵੀ ਕੀ ਲੈਣਾ ਹੈ ਨਾ, ਅਤੇ ਅੱਗੇ ਜਾ ਕੇ ਆਪਾਂ ਇਹਨਾਂ ਨੂੰ ਕਰ ਲਈਏ ਨੱਕੀ, ਭੁੱਖ ਲੱਗੀ ਆ ਬੜੀ। ਔਡਰ ਤਾਂ ਉੱਥੋਂ ਯਾਰ, ਹਾਂ ਉੱਥੇ ਔਡਰ ਲਿਆ ਨੇ ਕਿਸੇ ਨੇ, ਕੋਈ ਲੈਂਦਾ? ਅੱਛਾ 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 ਅੱਛਾ, ਇਹਨੂੰ ਲਾਇਆ ਤਾਂ
ਚਲੋ ਜੀ ਇੱਥੇ ਆਰਡਰ ਹੋ ਗਿਆ ਪੈਸੇ ਕੱਟ ਹੋ ਗਏ ਉਹ ਕਹਿੰਦੇ ਨਹੀਂ ਮਿਲਣਾ ਜਾਓ ਹੁਣ ਅਸੀਂ ਚੱਲੇ ਇੱਥੋਂ ਆਰਡਰ ਕਲੈਕਟ ਕਰਾਂਗੇ ਆਪਣਾ ਕਿੰਨੇ ਬਣੇ ਤੁਹਾਡੇ ਯਾਰ 56 ਨਥਿੰਗ 56 ਮੈਨੂੰ ਲੱਗਦਾ ਹੈ ਸਸਤਾ ਯਾਰ ਤੇ ਰੱਜ ਵੀ ਜਾਣਾ ਤੁਸੀਂ ਬੜਾ ਕੁਛ ਲੈ ਲਿਆ ਲਟਰਮ ਪਟਰਮ ਜਿਹਾ ਤੇ 56 ਦਾ ਨਾਮ ਇਹ ਵੀ ਘੈਂਟ ਗੱਲਬਾਤ ਹੈ ਮੈਨੂੰ ਲੱਗਦਾ ਚੈਰਿਟੀ ਕਰਨ ਲੱਗੇ ਹੋਏ ਨੇ ਆਪਾਂ ਕਰਾਂਗੇ ਆਰਡਰ ਵਿੰਡੋ 3 ਦੇ ਪ੍ਰੋਸੀਡ ਕਰਨਾ ਓਕੇ ਫਿਰ ਮਿਲਦਾ ਵਿੰਡੋ 3 ਦੇ ਵਿੱਚ ਦੇਖੋ ਕਿੰਨੀ ਕੇਅਰ ਕਰਦੇ ਆ ਤੁਸੀਂ ਐਂ ਪਿਆਰ ਮੁਹੱਬਤ ਦਿੰਦੇ ਰਿਹਾ ਕਰੋ ਸਾਡੇ ਵਲੌਗਾਂ ਨੂੰ ਤੇ ਸ਼ੁਕਰੀਆ ਥੈਂਕ ਯੂ ਸੋ ਮਚ ਵਲੌਗਾਂ ਨੂੰ ਮਿਲ ਰਿਹਾ ਵਾ ਅਤੇ ਸਬਸਕ੍ਰਾਈਬ ਥੋੜ੍ਹਾ ਕਰਦੇ ਰਹੋ ਹੈ ਨਾ ਕੰਟੈਂਟ ਆਊਗਾ ਉਹਨਾਂ ਟਾਈਮ ਦੇ ਵਿੱਚ ਆਊਗਾ ਇਹ ਪ੍ਰੋਮਿਸ ਆ ਅਸੀਂ ਥੋੜ੍ਹਾ ਜਿਹਾ ਬਸ ਸੈਟਿੰਗ ਕਰ ਲਈਏ ਹੋਰ ਘੈਂਟ ਘੈਂਟ ਕੰਟੈਂਟ ਲੈ ਕੇ ਆਇਆ ਰੇਤ ਤਾਂ ਅਸੀਂ ਆਪਣੇ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਦੇ ਵਿੱਚੋਂ ਤੁਹਾਨੂੰ ਪਤਾ ਅਸੀਂ ਜਾਂਦੇ ਕਿਤੇ ਨਹੀਂ ਘਰੇ ਸੋਨੇ ਤੁਸੀਂ ਦੇਖਦੇ ਹੋ ਅਤੇ ਆਹ ਕੌਣ ਤੇ ਫਿਰ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ ਆਪਾਂ ਠੀਕ ਹੈ ਨਾ ਚਲੋ ਮਿਲਦੇ ਹਾਂ ਫਿਰ। ਕਲੈਕਟ ਕਰ ਲਿਆ ਹੁਣ ਗੱਲਬਾਤ ਘੈਂਟ ਆ ਹੁਣ ਘਰੇ ਜਾਂਦੇ ਇਹਨੂੰ ਖਾਂਦੇ ਹਾਂ ਦੱਬ ਕੇ ਵਧੀਆ ਚੰਗਾ ਜੀ ਬਾ ਬਾਏ ਘਰੇ ਆ ਕੇ ਮਿਲਦਾ ਸਿੱਧਾ ਹੁਣ। ਆ ਪੈਸੇ ਟੰਗੀ ਫਿਰਦਾ ਉਹਦੇ ਦੇ ਬੀਬੀ ਕੰਮ ਤੋਂ।